ਦੁਨੀਆ ਦਾ ਪਹਿਲਾ ਸਿੱਖ ਵਿਗਿਆਨੀ ਜਿਸ ਅੱਗੇ ਗੋਰੇ ਵੀ ਸਿਰ ਚੁਕਾਉਂਦੇ ਸਨ। ਅਸੀਂ ਗੱਲ ਕਰ ਰਹੇ ਹਾਂ ਸਰਦਾਰ ਲਹਿਣਾ ਸਿੰਘ ਮਜੀਠੀਆ ਜੀ ਦੀ। ਇਹਨਾਂ ਨੇ ਇੱਕ ਸਟੀਲ ਦੀ ਤੋਪ ਤਿਆਰ ਕੀਤੀ ਜਿਸ ਦਾ ਨਾਮ ਸੂਰਜਮੁਖੀ ਤੋਪ ਸੀ ਅਤੇ ਇਸ ਦੀ ਖਾਸੀਅਤ ਇਹ ਸੀ ਇਹ ਤੋਪ ਬਿਨਾਂ ਗਰਮ ਹੋਏ ਲਗਾਤਾਰ ਗੋਲੇ ਦਾਗ ਸਕਦੀ ਸੀ। ਸਰਦਾਰ ਲਹਿਣਾ ਜੀ ਨੇ ਦੁਨੀਆ ਦੀ ਸਭ ਤੋਂ ਪਹਿਲੀ ਟ੍ਰਿਪਲ ਬੈਰਲ ਵਾਲੀ ਗਨ ਤਿਆਰ ਕੀਤੀ ਸੀ। ਇਹਨਾਂ ਨੇ ਧੁੱਪ ਨਾਲ ਚੱਲਣ ਵਾਲੀ ਅਜਿਹੀ ਘੜੀ ਬਣਾਈ ਜੋ ਰਾਤ ਨੂੰ ਵੀ ਸਹੀ ਟਾਈਮ ਦੱਸਦੀ ਸੀ, ਜਿਸ ਨੂੰ ਅੱਜ ਵੀ ਦਰਬਾਰ ਸਾਹਿਬ ਵਿੱਚ ਦੇਖਿਆ ਜਾ ਸਕਦਾ ਹੈ। ਇਹਨਾਂ ਨੇ ਖਾਲਸਾ ਰਾਜ ਨੂੰ ਚਾਰ ਮੁੱਖ ਤੋਪਾਂ ਦਿੱਤੀਆਂ, ਜਿਨ੍ਹਾਂ ਦੇ ਨਾਮ ਜਬਰ ਜੰਗ, ਜਫਰ ਜੰਗ, ਜੰਗੇ ਬਿਜਲੀ ਅਤੇ ਫਤਿਹ ਜੰਗ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਤੋਪਾਂ ਦੀ ਮਦਦ ਨਾਲ ਜੰਮੂ, ਲੱਦਾਖ ਅਤੇ ਤਿੱਬਤ ਨੂੰ ਜਿੱਤਿਆ ਸੀ। ਇਤਿਹਾਸ ਬਾਰੇ ਹੋਰ ਜਾਣਨ ਲਈ ਫੋਲੋ ਕਰੋ ਵਿਟੀ ਪੰਜਾਬ।